Fusion, baby. ਮੁੱਛ ਗੱਲਾਂ ਨਾਲ ਨਹੀਂ ਖੜੀ ਕਮਾਂ ਨਾਲ ਖੜੀ ਆ ਈਗੋ ਹੈ ਨਹੀਂ ਭੋਲਾ ਪਰ ਅਣਖ ਬੜੀ ਆ ਕੱਲੇ ਬੰਦੇ ਦੀ ਨਾ ਹੁੰਦੀ ਏ ਚੜਾਈ ਜੱਗ ਤੇ ਟੀਮ ਕੈੜੀ ਆ ਯਾਰਾਂ ਦੀ ਤਾਂ ਹੀ ਗੁੱਡੀ ਚੜੀ ਆ ਜਿੰਨੇ ਸਾਰੇ ਆ ਪੁਰਾਣੀ ਉਹਨੀ ਖੜੀ ਹੋਈ ਜਾਣੀ ਗੱਲ ਦਾਰੂ ਦੀ ਨਹੀਂ ਯਾਰੀ ਵਾਲੇ ਪੱਕੇ ਯਾਰ ਦੀ ਆ ਉਹ ਫਾਇਰ ਜਿੰਨਾ ਦਮ ਕਰਦਾ ਮੁੱਛ ਮਾਰਦੀ ਆ ਪਹਿਲੀ ਉਹ ਪਤਾਏ ਬੈਲੀਆਂ ਨੂੰ ਯਾਰ ਦੀ ਆ ਫਾਇਰ ਜਿੰਨਾ ਦਮ ਕਰਦਾ ਮੁੱਛ ਮਾਰਦੀ ਆ ਪਹਿਲੀ ਉਹ ਪਤਾਏ ਬੈਲੀਆਂ ਹਾਂ ਪੁਣ ਵਰਗੀ ਛਾਤੀ ਚੋਂ ਲੰਘ ਜੇ ਉਲਟ ਹਾਲੇ ਕੋਈ ਬਣਿਆ ਨਹੀਂ ਰੋਡ ਰੋਲਰ ਜੇ ਜੱਟ ਦੇ ਮੂਰੇ ਰੋੜਾ ਬਣ ਕੋਈ ਤਣਿਆ ਨਹੀਂ ਕਿਹੜੇ ਜ਼ਿਲ੍ਹੇ ਕਿੰਨੇ ਕੇਸ ਬੋਲਦੇ ਆਰਟੀਆਈ ਪਾਲਵੀ ਗਰੁੱਪ ਹੋਣਾ ਵੱਡਾ ਪਰ ਮਰਦ ਨਹੀਂ ਹੋਣੇ ਮੁੰਡਾ ਰਹਿੰਦਾ ਵਾਲਾ ਬੀਜ਼ੀ ਦਿਲ ਠੱਗਦੇ ਆ ਗੱਡੀ ਵਾਲੇ ਰਮਨੀ ਅੱਜ ਕੱਲ ਵੀ ਦਸਾਂਝਾ ਵਾਲਾ ਕਿਹਦੇ ਨਾਲ ਫਿਰੇ ਹੁਣ ਕੈਲੀ ਕੋਲੋਂ ਪੁੱਛਦੀ ਐ ਕੈਮਨੀ ਉਹ ਬਾਰਾ ਵਿੱਚ ਈਜ਼ੀ ਮੁੰਡਾ ਰਹਿੰਦਾ ਵਾਲਾ ਬੀਜ਼ੀ ਦਿਲ